हेलो फ्रेंड्स, वेलकम बैक टू माय यूट्यूब चैनल। ਅੱਜ ਦੀ ਵੀਡੀਓ ਬਹੁਤ ज़्यादा इंटरस्टिंग होने वाली है क्योंकि ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਦੱਸਾਂਗਾ 5 ਐਸੀ WhatsApp ਦੀ ਟ੍ਰਿਕਸ ਜੋ ਕਿ ਤੁਸੀਂ ਅਜੇ ਤੱਕ ਕਦੇ ਤੁਹਾਨੂੰ ਪਤਾ ਵੀ ਨਹੀਂ ਹੋਵੇਗਾ। ਸ਼ਾਇਦ ਮੇ ਵੀ ਤੁਹਾਨੂੰ ਪਤਾ ਹੋਵੇ, ਜ਼ਿਆਦਾਤਰ ਤੁਹਾਨੂੰ WhatsApp ਬਾਰੇ ਨਹੀਂ ਪਤਾ, ਜੋ ਕਿ ਬਹੁਤ ਜ਼ਿਆਦਾ ਔਸਮ ਹੋਣ ਵਾਲੀਆਂ। ਇੱਕ ਵਾਰੀ ਜੀ ਵੀਡੀਓ ਜ਼ਰੂਰ ਦੇਖਿਓ, ਜੋ ਪਸੰਦ ਆਏਗੀ ਮੈਨੂੰ ਪਤਾ ਯਾਰ ਪਸੰਦ ਜ਼ਰੂਰ ਆਏਗੀ ਤੁਹਾਨੂੰ, ਠੀਕ ਹੈ ਨਾ। ਇੱਕ ਵਾਰੀ ਵੀਡੀਓ ਸਾਰੀ ਦੇਖਿਓ, ਠੀਕ ਹੈ। ਇਹ ਤੁਹਾਡੇ ਲਈ ਬਹੁਤ ਯੂਜ਼ਫੁਲ ਹੋਣਗੀਆਂ, ਠੀਕ ਹੈ ਇਹ ਟ੍ਰਿਕਸ। ਚਲੋ ਅੱਜ ਦੀ ਵੀਡੀਓ शुरू करते हैं। पहला दसों पहले साडा चैनल सबसक्राइब नहीं किया तो सबसक्राइब कर लो, लाइक दब दो। आज की वीडियो करते हैं शुरू, ठीक है। शुरू करने तो पहले तो करते हैं सीधी शुरू वीडियो से। चलते हैं अपने WhatsApp तो यो WhatsApp में देखिए यो WhatsApp इस्तेमाल कर रहे हैं, ठीक है। ये हम पहली ट्रिक हैगी साडी पहली नंबर की कि असी एक हैगी ऐप, ये ऐप तो कनैक्टेड है, ठीक है। असं प्ले स्टोर पर जाकर तुम ये ऐप है ऑनलाइन ट्रैकर फॉर WhatsApp ऐप जो सिस ट्रैकर। ਇਹ ਐਪ ਕੀ ਕਰਦੀ ਹੈ, ਕੋਈ ਵੀ ਔਨਲਾਈਨ ਹੋਏਗਾ ਆਫਲਾਈਨ ਹੋਏਗਾ, ਇਹ ਤੁਹਾਨੂੰ ਉਸ ਦਾ ਨੋਟੀਫਿਕੇਸ਼ਨ ਦੇਗੀ ਕਿ ਕਿਹੜਾ ਬੰਦਾ ਕਦੋਂ ਔਨਲਾਈਨ, ਤੁਹਾਡਾ ਬੰਦਾ ਜਾਂ ਤੁਹਾਡੀ ਬੰਦੀ ਜੋ ਵੀ ਕਹਿ ਸਕਦੇ ਹਾਂ, ਠੀਕ ਹੈ। ਕਦੋਂ ਔਨਲਾਈਨ ਹੋਈ ਸੀ, ਕਦੋਂ ਆਫਲਾਈਨ ਹੋਈ ਸੀ, ਕਿੰਨੇ ਵਕਤ ਲਈ ਔਨਲਾਈਨ, ਕਿੰਨੀ ਦੇਰ ਲਈ ਔਨਲਾਈਨ ਰਹੀ, ਕਿੰਨੀ ਦੇਰ ਤੱਕ ਔਨਲਾਈਨ ਰਹੀ, ਇਹ ਸਭ ਕੁਝ ਦੱਸਦਾ ਹੈ। ਤੁਸੀਂ ਇੰਸਟਾਲ ਕਰਕੇ ਇਹਨੂੰ ਤੁਸੀਂ ਦੇਖ ਸਕਦੇ ਹੋ ਕਿ ਤੁਹਾਡਾ ਦਾ ਕਿੰਨਾ ਰਿਹਾ, ਠੀਕ ਹੈ। ਅਸੀਂ ਚੱਲਦੇ ਹਾਂ ਦੂਸਰੀ ਚੱਲਦੇ ਹਾਂ ਅਸੀਂ ਟ੍ਰਿਕ 'ਤੇ। ਦੂਸਰੀ ਟ੍ਰਿਕ ਇਹ ਹੈ ਕਿ ਅਸੀਂ ਜਿਸ ਤਰ੍ਹਾਂ ਕਿ ਤੁਹਾਡਾ ਕੋਈ ਫਰੈਂਡ ਹੈ ਜੋ ਕਿ ਜਿਸਨੇ ਆਪਣੇ ਰੀਡ ਦੇ ਸਪੈਕਟ ਬੰਦ ਕੀਤੇ ਹੋਣੇ, ਮਤਲਬ ਕਿ ਤੁਸੀਂ ਉਹਨੂੰ ਮੈਸੇਜ ਕਰੀ ਜਾ ਰਹੇ ਹੋ, ਤੁਹਾਡੇ ਮੈਸੇਜ ਰੀਡ ਕਰ ਰਿਹਾ ਬਟ ਤੁਹਾਨੂੰ ਨਹੀਂ ਪਤਾ ਲੱਗ ਰਿਹਾ, ਕਿ ਤੁਹਾਨੂੰ ਬਲੂ ਟਿਕ ਨਹੀਂ ਆ ਰਹੀ ਕਿ ਉਹਨੇ ਮੈਸੇਜ ਰੀਡ ਕੀਤੇ ਕਿ ਨਹੀਂ ਕੀਤੇ, ਠੀਕ ਹੈ। ਇਹਦਾ ਹੱਲ ਮੈਂ ਦੱਸ ਰਿਹਾ ਤੁਹਾਨੂੰ, ਬਹੁਤ ਵਧੀਆ ਹੱਲ ਹੈ। ਤੁਹਾਨੂੰ ਮੈਂ ਦੱਸਦਾ ਕਿਸ ਤਰ੍ਹਾਂ ਹੁੰਦਾ ਹੈ। ਮੈਂ ਜਾਣਦਾ ਜੋ ਕਿ ਮੈਂ ਇਹਦੇ ਸਕਰੀਨਸ਼ੋਟ ਰੱਖੇ ਹੋਏ ਨੇ ਆਪਣੇ ਵਾਲੀ ਦੇ, ਠੀਕ ਹੈ। ਇੱਦਾਂ ਤੁਸੀਂ ਉਹਨੂੰ ਮੈਸੇਜ ਕਰ ਰਹੇ ਹੋ, ਹਾਏ ਜੋ ਵੀ ਤੁਸੀਂ ਮੈਨੂੰ ਟੈਂਪਰੇਰੀ ਭੇਜੋ, ਉਹਨੂੰ ਮੈਸੇਜ ਕਰ ਰਹੇ ਹੋ ਬਟ ਦੇਖ ਲਓ ਤੁਹਾਡੇ ਇੱਥੇ ਮੈਸੇਜ ਉਹ ਪੜ੍ਹ ਰਿਹਾ ਬਟ ਤੁਹਾਨੂੰ ਬਲੂ ਟਿਕ ਨਹੀਂ ਆ ਰਹੀ, ਠੀਕ ਹੈ ਨਾ। ਇਹਦੇ ਵਿੱਚ ਤੁਸੀਂ ਕਰਨਾ ਹੈ, ਇੱਕ ਤੁਸੀਂ ਇਹਨੂੰ ਕਰ ਦੇਣਾ ਇੱਕ ਵੋਇਸ ਮੈਸੇਜ, ਕੋਈ ਵੀ ਰੈਂਡਮ ਕੋਈ ਵੀ ਵੋਇਸ ਮੈਸੇਜ ਉਹਨੂੰ ਕਰ ਦੇਣਾ ਸੈਂਡ, ਕੋਈ ਵੀ, ਠੀਕ ਹੈ ਨਾ। ਜਦੋਂ ਤੁਸੀਂ ਉਹਨੂੰ ਵੋਇਸ ਮੈਸੇਜ ਸੈਂਡ ਕਰੋਗੇ ਉਹਨੂੰ ਵੋਇਸ ਮੈਸੇਜ ਜਾਏਗੀ, ਪਹੁੰਚ ਜਾਏਗੀ, ਠੀਕ ਆ। ਮੈਸੇਜ ਦੇਖ ਲਓ ਆਪਾਂ ਇੱਥੋਂ ਦੀ ਸੈਂਡ ਕੀਤੇ ਸੀ, ਇੱਥੇ ਨੂੰ ਪਹੁੰਚ ਚੁੱਕੇ, ਠੀਕ ਹੈ। ਉਹ ਜਿੱਦਾਂ ਵੋਇਸ ਮੈਸੇਜ ਨੂੰ ਸੈਂਡ ਕਰੇਗਾ ਉਹ ਵੋਇਸ ਮੈਸੇਜ ਸੁਣੇਗਾ, ਜਿੱਦਾਂ ਵੋਇਸ ਮੈਸੇਜ ਸੁਣੇਗਾ, ਠੀਕ ਹੈ ਨਾ। ਇਹ ਜੋ ਬੈਲ ਜੋ ਤੁਹਾਨੂੰ ਇੱਥੋਂ ਮਾਈਕ ਦਿਖ ਰਿਹਾ ਹੈ, ਇਹ ਮਾਈਕ ਪਹਿਲਾਂ ਦੂਸਰਾ ਕਲਰ ਹੁੰਦਾ, ਇਹਦਾ ਕਲਰ ਚੇਂਜ ਹੋ ਜਾਏਗਾ ਮਾਈਕ ਦਾ, ਠੀਕ ਹੈ ਨਾ। ਇਹ ਮਾਈਕ ਦਾ ਜਿੱਦਾਂ ਕਲਰ ਇਹ ਰਿਕਾਰਡਿੰਗ ਉਹ ਸੁਣੇਗਾ, ਕਿਉਂਕਿ ਯਾਰ ਸੁਣੇ ਬਿਨਾਂ ਤਾਂ ਰਹਿ ਨਹੀਂ ਸਕਦਾ, ਠੀਕ ਹੈ ਨਾ। ਜਿੱਦਾਂ ਉਹ ਰਿਕਾਰਡਿੰਗ ਸੁਣੇਗਾ ਅਤੇ ਤੁਹਾਨੂੰ ਇੱਥੇ ਬਲੂ ਟਿਕ ਸ਼ੋ ਹੋ ਜਾਏਗੀ। ਇਹ ਯਾਰ ਪਿੱਛੋਂ WhatsApp ਦੇ ਬਗ ਹੈ, ਉਹ ਇਸ ਤਰ੍ਹਾਂ ਹੁੰਦਾ ਇਹ ਭਾਵੇਂ ਬੰਦ ਵੀ ਕਰਦੇ ਕਿ ਬਲੂ ਟਿਕ ਸ਼ੋ ਨਾ, ਬਟ ਯਾਰ ਇਹਦੇ ਉੱਤੇ ਬਲੂ ਟਿਕ ਜ਼ਰੂਰ ਸ਼ੋ ਹੋਏਗੀ, ਠੀਕ ਹੈ ਨਾ। ਇਹਦਾ ਮਤਲਬ ਕਿ ਸਮਝ ਲਿਓ ਤੁਹਾਡੀ ਬਹੁਤ ਤਗੜੀ ਵਾਲੀ ਬੇਇੱਜ਼ਤੀ ਕਰ ਚੁੱਕਿਆ ਉਹ ਤੁਹਾਡੀ, ਠੀਕ ਹੈ ਨਾ। ਚਲੋ ਚੱਲਦੇ ਹਾਂ ਆਪਾਂ ਟ੍ਰਿਕ ਨੰਬਰ 3 'ਤੇ ਜਾ ਕੇ ਤੋਂ ਪਹਿਲਾਂ ਤੁਹਾਨੂੰ ਦੱਸਦਾ ਵੀ ਇੱਕ ਹੈਗੀ ਆਪਣੀ ਕੋਈ ਐਪ ਹੈ ਜੋ ਕਿ ਤੁਹਾਨੂੰ ਦੱਸਣ ਜਾ ਰਿਹਾ। ਇਹ ਐਪ ਹੈਗੀ ਤੁਹਾਨੂੰ ਪਲੇ ਸਟੋਰ 'ਤੇ ਨਹੀਂ ਮਿਲਣੀ। ਇਹ ਐਪ ਦੇ ਤੁਹਾਨੂੰ ਮੈਂ ਨੀਚੇ ਲਿੰਕ ਦੇ ਦਾਂਗਾ, ਇਹਨੂੰ ਕਰ ਲਿਓ ਇੱਥੇ ਐਪ ਨੂੰ ਡਾਊਨਲੋਡ ਸਟੈਲਰ ਟੈਪ। ਇਹਦਾ ਫਾਇਦਾ ਇਹ ਹੈ ਯਾਰ, ਕੋਈ ਵੀ ਇੰਪੋਰਟੈਂਟ ਚੈਟ ਜਿਹੜੀ ਤੁਸੀਂ ਬਿਲਕੁਲ ਕਿਸੇ ਹੋਰ ਨਾਲ ਨਹੀਂ ਸ਼ੇਅਰ ਕਰਨਾ ਚਾਹੁੰਦੇ, ਬਿਲਕੁਲ ਸੇਵ ਵਾਲੀ ਚੈਟ ਰੱਖਣਾ ਚਾਹਦੇ ਹੋ, ਕਿਸੇ ਦੇ ਸਾਹਮਣੇ ਬਹਿ ਕੇ ਵੀ ਤੁਸੀਂ ਕਿਸੇ ਨੂੰ ਮੈਸੇਜ ਸੈਂਡ ਕਰ ਦੋਗੇ ਨਾ, ਉਹਦੀ ਜਿਸ ਤਰ੍ਹਾਂ ਆਪਣੀ ਬੰਦੀ ਨੂੰ ਮੈਸੇਜ ਸੈਂਡ ਕੀਤਾ, ਉਹਦੇ ਪਾਪਾ ਦੇ ਲਾਗੇ ਬੈਠੇ ਹੋਣਗੇ, ਉਹਨਾਂ ਨੂੰ ਵੀ ਨਹੀਂ ਪਤਾ ਲੱਗਿਆ ਕਿ ਤੁਸੀਂ ਕੀ ਮੈਸੇਜ ਸੈਂਡ ਕੀਤਾ, ਠੀਕ ਹੈ ਨਾ। ਜਿੱਦਾਂ ਤੁਸੀਂ ਇਹਨੂੰ ਕੀਤਾ ਐਪ ਨੂੰ ਇੰਸਟਾਲ ਕਰਕੇ ਤੁਸੀਂ ਇਹਨੂੰ ਕਰਨਾ, ਐਪ ਨੂੰ ਇੰਸਟਾਲ ਕਰਕੇ ਤੁਸੀਂ ਇਹਨੂੰ ਇੱਥੇ ਲਿਖਤਾ ਔਰ ਵੀ ਕਿਆ ਕਰ ਰਹੀ ਹੈ, ਠੀਕ ਹੈ। ਇਹਨੂੰ ਕਰਤਾ, ਠੀਕ ਹੈ। ਇਹ ਤੁਹਾਨੂੰ ਇੱਥੇ ਇਹਨੂੰ ਕਰਕੇ ਤੁਹਾਨੂੰ ਇੱਥੇ ਤਾਲੇ ਦੀ ਆਪਸ਼ਨ ਆ ਰਹੀ ਹੈ, ਤਾਲੇ ਦੇ ਆਪਸ਼ਨ ਦੇ ਉੱਤੇ ਕਲਿੱਕ ਕਰਨਾ। ਜਿੱਦਾਂ ਤੁਸੀਂ ਤਾਲੇ ਦੇ ਆਪਸ਼ਨ ਦੇ ਉੱਤੇ ਕਲਿੱਕ ਕਰੋਗੇ, ਤਾਲੇ ਦੇ ਉੱਤੇ ਆਪਸ਼ਨ ਦੇ ਉੱਤੇ ਕਲਿੱਕ ਕਰੋਗੇ ਤਾਂ ਉਹਨੂੰ ਇਸ ਤਰ੍ਹਾਂ ਦਾ ਮੈਸੇਜ ਸੈਂਡ ਹੋ ਜਾਏਗਾ, ਜਿਸ ਤਰ੍ਹਾਂ ਕਿ ਕੋਡ ਵਰਡਸ ਦੇ ਵਿੱਚ ਮੈਸੇਜ ਸੈਂਡ ਹੋਇਆ, ਠੀਕ ਹੈ। ਇਹ ਮੈਸੇਜ ਕੋਡ ਵਰਡਸ ਦੇ ਵਿੱਚ ਸੈਂਡ ਹੋ ਜਾਏਗਾ। ਤੁਹਾਨੂੰ ਜਿਹੜਾ ਮੈਂ ਕੀਬੋਰਡ ਹੈ, ਜਿਹੜਾ ਐਪ ਹੈ, ਇੱਕ ਹਿਸਾਬ ਦਾ ਕੀਬੋਰਡ ਹੈ, ਇਹਨੂੰ ਤੁਸੀਂ ਡਿਫਾਲਟ ਕਰਨਾ ਹੈ, ਠੀਕ ਹੈ। ਜਿੱਦਾਂ ਇਹਨੂੰ ਇੱਦਾਂ ਦੀ ਸੈਂਡ ਹੋ ਜਾਏਗਾ, ਠੀਕ ਹੈ, ਜੋ ਕਿ ਤੁਹਾਡੀ ਬੰਦੀ ਨੂੰ ਜਾਂ ਤੁਹਾਡੇ ਬੰਦੇ ਨੂੰ ਇਸ ਤਰ੍ਹਾਂ ਦਾ ਸੈਂਡ ਹੋ ਗਿਆ, ਉਹਨੂੰ ਕਰਨਾ ਹੈ ਬਾਅਦ 'ਚ ਇਹੀ ਐਪ ਤੁਹਾਨੂੰ ਆਪਣੇ ਬੰਦੀ ਦੇ ਜਾਂ ਬੰਦੇ ਦੇ ਫ਼ੋਨ 'ਚ ਵੀ ਭਰਨਾ ਹੈ। ਉਹ ਜਿੱਦਾਂ ਇਹਨੂੰ ਕਾਪੀ ਕਰੇਗਾ, ਕਾਪੀ ਕਰਕੇ ਇੱਥੇ ਪੇਸਟ ਕਰਕੇ ਇੱਥੇ ਤਾਲੇ ਦੇ ਉੱਤੇ ਅਨਕਲਿੱਕ ਕਰੇਗਾ, ਤੁਹਾਨੂੰ ਉੱਥੇ ਸਾਡਾ ਮੈਸੇਜ ਸ਼ੋ ਹੋ ਜਾਏਗਾ ਔਰ ਵੀ ਕਿਆ ਕਰੀਏ, ਠੀਕ ਹੈ ਨਾ ਦੋਸਤੋ। ਇਹ ਬਹੁਤ ਜ਼ਿਆਦਾ ਵਧੀਆ ਐਪ ਹੈ ਜੋ ਕਿ ਮੈਂ ਇਹਦੀ ਲਿੰਕ ਨੀਚੇ ਦੇ ਦਾਂਗਾ, ਉੱਥੋਂ ਡਾਊਨਲੋਡ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ OP ਵਾਲੀ ਹੈ, ਠੀਕ ਹੈ। ਇਹ ਐਪ ਤੁਹਾਨੂੰ ਬੜੀ ਵਾਰੀ ਬਚਾ ਸਕਦੀ ਹੈ, ਠੀਕ ਹੈ ਨਾ। ਠੀਕ ਹੈ, ਅਗਲੀ ਤੁਹਾਨੂੰ ਮੈਂ ਟ੍ਰਿਕ ਦੱਸਣ ਜਾ ਰਿਹਾ ਜੋ ਕਿ ਟ੍ਰਿਕ ਸ਼ਾਇਦ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣੀ ਹੈ, ਠੀਕ ਹੈ ਨਾ। ਕਿ ਇੱਦਾਂ ਦੀ ਕੋਈ ਗੱਲ ਨਹੀਂ ਕਿ ਪਤਾ ਨਾ ਹੋਵੇ, ਇਹ ਸਭ ਨੂੰ ਪਤਾ ਹੀ ਹੁੰਦੀ ਹੈ, ਠੀਕ ਹੈ। ਇਹ ਟ੍ਰਿਕ ਕੋਈ ਏਡੀ ਖਾਸ ਨਹੀਂ ਹੈ, ਚਲੋ ਫਿਰ ਵੀ ਤੁਹਾਨੂੰ ਦੱਸ ਦਿੰਦਾ, ਠੀਕ ਹੈ ਨਾ। ਹੁਣ ਜਿੱਦਾਂ ਤੁਸੀਂ ਦੇਖ ਰਹੇ ਹੋ ਕਿ
ਕੋਈ ਵੀ ਤੁਹਾਨੂੰ ਰਿਕਾਰਡਿੰਗ ਭੇਜਦਾ ਹੈ, ਠੀਕ ਹੈ, ਤੁਸੀਂ ਰਿਕਾਰਡਿੰਗ ਸੁਣਦੇ ਬਟ ਰਿਕਾਰਡਿੰਗ ਕੋਈ ਤੁਹਾਡੇ ਆਸ-ਪਾਸ ਬੈਠਾ ਹੁੰਦਾ ਹੈ, ਠੀਕ ਹੈ ਨਾ, ਤੁਸੀਂ ਉਹਦੀ ਰਿਕਾਰਡਿੰਗ ਨਹੀਂ ਸੁਣ ਸਕਦੇ। ਕੋਈ ਪਰਸਨਲ ਹੁੰਦੀ ਹੈ, ਫੈਮਿਲੀ ਲਾਗੇ ਬੈਠੀ ਹੋਵੇ, ਕੋਈ ਪਰਸਨਲ ਰਿਕਾਰਡਿੰਗ ਹੋਵੇ ਜਿਹੜੀ ਤੁਸੀਂ ਸੁਣਨੀ ਹੋਵੇ, ਜਾਂ ਸ਼ੋਰ ਛੱਪਾ ਬੜਾ ਹੋਵੇ, ਤੁਸੀਂ ਕੀ ਕਰ ਸਕਦੇ, ਜਿੱਦਾਂ ਤੁਸੀਂ ਰਿਕਾਰਡਿੰਗ ਪਲੇ ਕਰੋਗੇ ਜਿਹੜੀ ਆਵਾਜ਼ ਆਉਂਦੀ ਹੈ, ਠੀਕ ਹੈ ਨਾ, ਉਹਦੇ ਉੱਪਰ ਰੱਖ ਲੈਣਾ ਹੱਥ ਦੇ ਉੱਤੇ, ਜਿੱਦਾਂ ਤੁਸੀਂ ਉੱਤੇ ਰੱਖੋਗੇ ਉਹ ਰਿਕਾਰਡਿੰਗ ਬੰਦ ਹੋ ਜਾਏਗੀ, ਠੀਕ ਹੈ ਨਾ। ਜਦੋਂ ਤੁਸੀਂ ਹੱਥ ਚੁੱਕੋਗੇ ਰਿਕਾਰਡਿੰਗ ਹੋ ਜਾਏਗੀ, ਇਹਨੂੰ ਤੁਸੀਂ ਕਰ ਲੱਗਦੇ ਹੋ ਕੰਨ ਦੇ ਲਾਗੇ, ਜਦੋਂ ਕੰਨ ਦੇ ਲਾਗੇ ਕਰਕੇ ਪਲੇ ਕਰੋਗੇ ਤਾਂ ਰਿਕਾਰਡਿੰਗ ਦੀ ਸਾਰੀ ਤੁਹਾਡੇ ਫੋਨ ਦੇ ਵਿੱਚ ਜਾਏਗੀ, ਠੀਕ ਹੈ ਨਾ। ਸਾਰੀ ਦੀ ਸਾਰੀ ਰਿਕਾਰਡਿੰਗ ਜਾਏਗੀ ਤੁਹਾਡੇ ਕੰਨ ਦੇ ਵਿੱਚ, ਠੀਕ ਹੈ। ਇਹ ਤਾਂ ਕਿਸੇ ਨੂੰ ਪਤਾ ਵੀ ਨਹੀਂ ਲੱਗੇਗਾ, ਇਹ ਐਕਸ ਮਾਡਲ ਜਾਂ ਸੈਂਸਰ ਦੇ ਨਾਲ ਹੀ ਹੁੰਦਾ ਹੈ, ਠੀਕ ਹੈ ਯਾਰ। ਅੱਜ ਦੀ ਵੀਡੀਓ ਜੇ ਵਧੀਆ ਲੱਗੀ ਤਾਂ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ, ਚੈਨਲ ਨੂੰ ਪੂਰੀ ਸਪੋਰਟ ਦਿਓ, ਠੀਕ ਹੈ। ਮੈਂ ਇੱਦਾਂ ਦੀ ਵੀਡੀਓ ਲੈ ਕੇ ਆਉਂਦਾ ਰਹਾਂਗਾ, ਠੀਕ ਹੈ। ਚਲੋ ਠੀਕ ਹੈ, ਆਪਾਂ ਮਿਲਦੇ ਹਾਂ ਅਗਲੀ ਵੀਡੀਓ 'ਚ। ਧੰਨਵਾਦ ਤੁਹਾਡਾ।